सत श्री अकाल स्काई न्यूज़ पंजाब विच तुहाडा स्वागत करदा मैं कोमल सिंगला। इस वेले दी वड्डी खबर हरियाणा तो सामने आ रही है, तुहानू दस दईए हरियाणा दे विच हरियाणा सरकार वल्लों जिहड़ा हैगा सोमवार सवेरे तो एक हफ्ते का कंप्लीट मुकम्मल लॉकडाउन ला दिता गया है। जी हाँ, तुहानू दस दईए 9 मई तक जिहड़ा हैगा हरियाणा सरकार वल्लों कंप्लीट लॉकडाउन ला दिता गया है। भारत दे विच अज 4 विधानसभा सूबियां दे विच जिहड़ा हैगा वोटां कीतियां जा रहियां सीगियां, जिस दे विच नतीजे सामने आ चुके हैं। असाम दे विच बीजेपी जेतू रही है, तो जेकर गल करिए बंगाल दी, बंगाल दे विच जिहड़ी है तृणमूल कांग्रेस 200 तो वध सीटा लेके जेतू साबित हो रही है। इस बारे गलबात करांगे साडे नाल किसान लीडर, सीनियर किसान लीडर बलबीर सिंह राजेवाल जी जुड़ चुके हैं। राजेवाल साहब, पहला तुहाडा स्काई न्यूज़ पंजाब ते मैं स्वागत करदा। मेहरबानी जी। जी राजेवाल साहब, पहला क्वेश्चन यही, हरियाणा दे विच एक हफ्ते का मुकम्मल लॉकडाउन जिहड़ा बीजेपी सरकार वालों लाया गया, किवें देखदे हो? चलो कोविड का हूं तक इन्होंने ध्यान नहीं किया जी, उन्हां दी ड्यूटी बनती है, उन्होंने लाया लॉकडाउन लाया, जो मर्जी कर साडे नाल उहदा कोई संबंध नहीं है। किते ना किते इंज नहीं जापदा कि देखो जिहड़े किसान 5 महीने तो दिल्ली बॉर्डर ते बैठे ने, ओह एरिया भी है जिहड़ा हरियाणा दे विच आंदा, तां ऐ नहीं जापदा वी किसानां नूं खदेड़न दी तैयारी दे विच है सरकार? नहीं नहीं, इह ऐवें गल सरकार दी कोई हिम्मत नहीं, असीं बड़ा पीसफुली बैठे हां और ईवन सुप्रीम कोर्ट दी रूलिंग है जी, जदों तक इह पीसफुल बैठे है तुहानूं कोई अधिकार नहीं, तुसीं उहनां दे खिलाफ कोई फोर्स इस्तेमाल कर सको। किसान पीसफुली बैठे है, उहनां नूं खदेड़ना एडा खाला जी दा घर नहीं, दूजी वार्निंग तो बाद तीजी वार जिहड़ा होएगा सुरक्षा बलों का प्रयोग करके बॉर्डर खाली करा लिते जाणगे। क्यों इस तरह दी आवाज़ तुसीं हवा दे रहे हो? कोई इदां दा सानू किसी ने कोई गल नहीं कीती दूसरी तीसरी बार दी जी। एडमिनिस्ट्रेशन ने ओदां साडियां रूटीन मीटिंगां हुंदियां रहिंदियां, ਉਹ ਕੋਵਿਡ ਦੇ ਸੰਬੰਧ ਚ ਕਿੱਦਾਂ ਪ੍ਰੀਕੋਸ਼ਨਸ ਲੈਣੀਆਂ, ਅਸੀਂ ਕੀ ਲੈ ਰਹੇ ਹਾਂ, ਉਹਨਾਂ ਤੋਂ ਕੀ ਚਾਹੀਦਾ, ਤੇ ਇਦਾਂ ਦੀ ਕੋਈ ਗੱਲ ਹੈ ਨੀ। ਪਤਾ ਨੀ ਕੁਛ ਮੀਡੀਆ ਕਿਉਂ ਬਿਨਾਂ ਵਜ੍ਹਾ ਹੀ ਇਸ ਗੱਲ ਨੂੰ ਹਊਆ ਬਣਾ ਰਿਹਾ। ਚਲੋ ਜੋ ਮਰਜ਼ੀ ਹੋਵੇ ਜੀ, ਸਾਡੇ ਤੇ ਇਹਦਾ ਕੋਈ ਅਸਰ ਜੀ। ਰਾਜੇਵਾਲ ਸਾਹਿਬ, ਜੇਕਰ ਗੱਲ ਕਰੀਏ हरियाणा दे विच जिहड़ा लॉकडाउन लाया गया उहदे नाल किन्ना असर जिहड़ा हैगा, क्योंकि जिहड़े पंजाब तो किसानां ने हरियाणा दिल्ली पहुंचना है या दिल्ली तो कोई किसान बॉर्डर तो वापस पंजाब आना है, उहनां नूं किन्नी क मुश्किलां दा सामना करना पेगा? देखो ये जीटी रोड तो बंद कर नहीं सकते जी, जीटी रोड तो चलेगी, हरियाणा बंद हैगा, हरियाणा दे शहर बंद होणगे जी, नैचुरली जो मर्जी करन उत्थे इहनां दा अधिकार है, पर जिहड़ी नैशनल हाईवेज आ उह तां नहीं बंद कर सकते जी। ਜਿਹੜਾ ਡੈਡਲੌਕ ਬਣਿਆ ਹੋਇਆ ਕਿਸਾਨਾਂ ਤੇ ਕੇਂਦਰ ਵਿਚਕਾਰ, ਉਹਦਾ ਕੋਈ ਹੱਲ ਨਿਕਲਦਾ, ਕੋਈ ਸੋਲੂਸ਼ਨ ਨਿਕਲਦਾ ਨਜ਼ਰ ਆ ਰਿਹਾ? ਦੇਖੋ ਜੀ, ਸਰਕਾਰ ਨੂੰ ਜੇ ਹੁਣ ਵੀ ਅਕਲ ਨਾ ਆਈ ਜੀ ਤਾਂ ਫਿਰ ਦੇਖਦੇ ਕੀ ਹੁੰਦਾ। ਅਸੀਂ ਤਾਂ ਬੈਠੇ ਹਾਂ, ਪੂਰਾ ਤਸੱਲੀ ਨਾਲ ਬੈਠੇ ਸੀ, ਤਾਂ ਜਦ ਤੱਕ ਡਿਮਾਂਡਸ ਪੂਰੀਆਂ ਨਹੀਂ ਹੁੰਦੀਆਂ ਜੀ ਹੁਣ ਤੱਕ ਅਸੀਂ ਉੱਠਣ ਵਾਲੇ ਨਹੀਂ ਜੀ। ਰਾਜੇਵਾਲ ਸਾਹਿਬ, ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਰੋਨਾ ਕਾਰਨ ਇੱਕ ਲੇਡੀਜ਼ ਦੀ ਜਿਹੜੀ ਹੈ ਮੌਤ ਹੋ ਗਈ ਹੈ। ਕੇਂਦਰ ਸਰਕਾਰ ਦਾ ਕਹਿਣਾ ਹੈ ਕਿ ਕਰੋਨਾ ਦਾ ਜਿਹੜਾ ਹਵਾਲਾ ਦੇ ਕੇ ਜਿਹੜਾ ਹੈਗਾ ਕਿਸਾਨਾਂ ਨੂੰ ਛੇਤੀ ਉੱਥੋਂ ਖਦੇੜਿਆ ਜਾ ਸਕਦਾ ਹੈ? ਨਹੀਂ, ਸਾਡੇ ਤੇ ਕੋਈ ਅਸਰ ਨਹੀਂ, ਮੈਂ ਪਹਿਲਾਂ ਬਾਰ ਬਾਰ ਕਹਿ ਚੁੱਕਾ ਜੀ, ਅਸੀਂ ਇੰਨੀਆਂ ਪ੍ਰੀਕੋਸ਼ਨਸ ਲਈਆਂ, ਇੰਨੀਆਂ ਤਾਂ ਸਰਕਾਰ ਨੇ ਲਈਆਂ, ਸਾਡੇ ਕੋਲ 40 ਡਾਕਟਰਾਂ ਦੀ ਟੀਮ ਹੈ ਜੀ, ਔਰ ਸਾਰੇ ਅਸੀਂ ਜਿੰਨੇ ਸਾਡੇ ਲੰਗਰ ਨੇ ਸਾਰਿਆਂ ਵਿੱਚ ਅਸੀਂ ਹਦਾਇਤ ਕੀਤੀ ਹੈ, ਸਵੇਰੇ ਰੋਜ਼ ਸਾਰੇ ਲੋਕਾਂ ਨੂੰ ਕਾੜਾ ਪਿਲਾਉਂਦੇ ਨੇ ਜੀ, ਦਿਨ ਵਿੱਚ ਪਾਣੀ ਜਿਹੜਾ ਠੰਡਾ ਪੀਣਾ ਬਿਲਕੁਲ ਬੈਨ ਕਰਤਾ, ਗਰਮ ਪਾਣੀ ਘੱਟੋ ਘੱਟ 4 ਵਾਰੀ ਸਰਵ ਕਰਦੇ ਹਾਂ ਸਾਰੇ ਕਿਸਾਨਾਂ ਨੂੰ, ਔਰ ਖਾਣੇ ਤੋਂ ਬਾਅਦ ਵਿਟਾਮਿਨ ਸੀ ਔਰ ਵਿਟਾਮਿਨ ਡੀ ਦੀਆਂ ਗੋਲੀਆਂ ਦਿੰਦੇ ਹਾਂ ਜੀ, ਇੱਦਾਂ ਦੇ ਅਸੀਂ ਪ੍ਰਬੰਧ ਕੀਤੇ, ਸਾਨੂੰ ਆਪਣਿਆਂ ਦੀ ਆਪ ਚਿੰਤਾ ਹੈ, ਸਰਕਾਰ ਨੇ ਤਾਂ ਲੱਕਾ ਦੂਰਾ ਕੀਤਾ ਹੀ ਨਹੀਂ, ਸਾਨੂੰ ਆ ਕੇ ਕਦੇ ਕੋਈ ਮਦਦ ਨਹੀਂ ਦਿੱਤੀ, ਇਹਨਾਂ ਦੇ ਬੰਦੇ ਬੈਠੇ ਨੇ ਡਾਕਟਰ ਉੱਥੇ, ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਜੀ ਤੁਸੀਂ ਵੈਕਸੀਨ ਲਵਾਉਣੀ ਹੈ, ਲਵਾ ਲੈ, ਸਾਨੂੰ ਉਹਦੇ ਵੀ ਕੋਈ ਇਤਰਾਜ਼ ਨਹੀਂ ਜੀ, ਤੇ ਪਰ ਸਰਕਾਰ ਨੇ ਹੋਰ ਇਹ ਤੋਂ ਮੈਨੂੰ ਸਾਨੂੰ ਦੱਸੋ ਵੀ ਕੀ ਦਿੱਤਾ, ਸਾਡੇ ਕੈਂਪਾਂ ਦੇ ਵਿੱਚ ਆ ਕੇ ਦੇਖ ਲਓ, ਸ਼ਹਿਰਾਂ ਨਾਲੋਂ ਵੱਧ ਸਫਾਈ ਹੈ ਜੀ, ਔਰ ਅਸੀਂ ਇੱਕ ਪਿੰਡ ਵਸਾ ਲਏ ਆਪਣੇ ਜੀ, ਇੰਨਾ ਖੁੱਲੇ ਖੁੱਲੇ ਨੇ, ਖੁੱਲੀ ਹਵਾ ਦੇ ਵਿੱਚ ਬੈਠੇ ਹਾਂ ਅਸੀਂ, ਇੱਕ ਸਾਨੂੰ ਕੋਈ ਕਰੋਨਾ ਤੋਂ ਡਰ ਨਹੀਂ ਹੈ, ਕਿਤੇ ਨੇ ਉਹ ਇੱਕ ਕੇਸ ਅਨਫੋਰਚੂਨੇਟ ਹੈ, ਪਤਾ ਨਹੀਂ ਉਹ ਕੁੜੀ ਕਿੱਥੋਂ ਲੈ ਆਈ ਕੋਵਿਡ, ਪਰ ਉਹ ਅਲੱਗ ਸੀ, ਅਸੀਂ ਫੇਰ ਵੀ ਜਿਹੜੇ ਜਿਹੜੇ ਬੰਦੇ ਉਹਦੇ ਕੋਈ ਨੇੜੇ ਨਾਲ ਦੇ ਟੈਂਟ ਵਿੱਚ ਸੀ, ਉਹਨਾਂ ਨੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਭਾਈ ਆਈਸੋਲੇਸ਼ਨ ਚ ਰਹੋ, ਬਚਾਅ ਰੱਖੋ, ਪਰ ਅੱਜ ਦੀ ਤਰੀਕ ਚ ਕੋਈ ਕੋਵਿਡ ਦਾ ਕੋਈ ਕੇਸ ਨਹੀਂ ਹੈਗਾ ਸਾਰੇ ਇਲਾਕਿਆਂ ਤੇ। ਰਾਜੇਵਾਲ ਸਾਹਿਬ, ਕਿਵੇਂ ਦੇਖਦੇ ਹੋ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਰੋਨਾ ਦਾ ਕੇਸਾਂ ਦਾ ਹਵਾਲਾ ਦੇ ਕੇ ਪੰਜਾਬ ਦੇ ਵਿੱਚ ਵੀ ਲੋਕਡਾਊਨ ਲਾ ਦਿੱਤਾ ਜਾਂਦਾ ਹੈ, ਤਾਂ ਕਿਸਾਨੀ ਜਿਹੜਾ ਸੰਘਰਸ਼ ਚੱਲ ਰਿਹਾ ਉਹਦੇ ਵਿੱਚ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ? ਦੇਖੋ ਜੀ, ਇਹ ਸਰਕਾਰਾਂ
ਅਸਲ ਵਿੱਚ ਸਰਕਾਰਾਂ ਕੋਲ ਕਹਿਣ ਨੂੰ ਕੁਛ ਨਹੀਂ, ਨਾ ਲੋਕਾਂ ਵਾਸਤੇ ਕੁਛ ਹੈ ਜੀ। ਸਰਕਾਰਾਂ ਹੋ ਗਈਆਂ ਵਪਾਰਕ ਕੰਪਨੀਆਂ, ਇਹ ਪੈਸੇ ਕਮਾਉਣ ਤੇ ਲੱਗ ਗਈਆਂ, ਲੋਕਾਂ ਨੂੰ ਕੁੱਟਣ ਦੇ ਅਧਿਕਾਰ ਇਹਨਾਂ ਨੂੰ ਮਿਲ ਗਏ, ਵੋਟਾਂ ਲੈ ਕੇ ਇਹਨਾਂ ਨੂੰ ਲੋਕਾਂ ਨੂੰ ਕੁੱਟਣ ਦੇ ਅਧਿਕਾਰ ਮਿਲ ਜਾਂਦੇ ਨੇ, ਲੋਕਾਂ ਬਾਰੇ ਸੋਚਣਾ ਬੰਦ ਹੋ ਜਾਂਦਾ ਜੀ। ਤੋ ਇਹ ਆਪਣਾ ਕੰਮ ਕਰਦੇ ਨੇ ਲੋਕੀ, ਅੱਜ ਸਭ ਕੁਛ ਸਮਝ ਚੁੱਕੇ ਨੇ, ਕਿਸੇ ਪੋਲੀਟੀਕਲ ਪਾਰਟੀ ਦੇ ਪੰਜਾਬ ਚ ਹਰਿਆਣੇ ਚ ਪੈਰ ਨੀ ਲੱਗ ਰਹੇ ਜੀ। ਜੋ ਮਰਜ਼ੀ ਕਰਨ ਫਿਰ ਕੋਈ ਨੀ, ਲੋਕੀ ਇੱਕ ਪਾਸੇ ਚਾਹੀਦੇ ਨੇ, ਲੋਕੀ ਠੀਕ ਸਮਝਦੇ ਨੇ। ਰਾਜੇਵਾਲ ਸਾਹਿਬ, ਵੈਸਟ ਬੰਗਾਲ ਦੇ ਵਿੱਚ ਜਿਹੜਾ ਹੈਗਾ ਕਿਸਾਨਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਤੁਹਾਡੇ ਵੱਲੋਂ ਜਿਹੜਾ ਹੈਗਾ ਕਿਸਾਨੀ ਅੰਦੋਲਨ ਦਾ ਪੂਰਾ ਪ੍ਰਚਾਰ ਕੀਤਾ ਗਿਆ, ਜਿਸ ਦਾ ਨਤੀਜਾ ਵੀ ਸਾਹਮਣੇ ਆ ਗਿਆ। ਬੰਗਾਲ ਦੇ ਵਿੱਚ ਜੇ ਗੱਲ ਕਰੀਏ, ਮਮਤਾ ਬੈਨਰਜੀ ਦੀ ਤ੍ਰਿਣਮੂਲ ਕਾਂਗਰਸ ਦੀ ਜਿਹੜੀ ਹੈ ਸਰਕਾਰ ਬਣਦੀ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਹੋ? ਦੇਖੋ ਜੀ, ਇੱਕ ਸਾਡੇ ਲਈ ਤਾਂ ਸ਼ੁਭ ਸ਼ਗਨ ਹੈ ਜੀ, ਜੇ ਅੱਜ ਵੀ ਬੀਜੇਪੀ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਹੈ, ਜੇ ਉਹਨੂੰ ਹਾਲੇ ਵੀ ਅਕਲ ਨਾ ਆਈ ਤਾਂ ਮੂਹਰੇ ਆ ਗਿਆ ਯੂਪੀ ਦਾ ਇਲੈਕਸ਼ਨ, ਫੇਰ ਅਸੀਂ ਉੱਥੇ ਵੀ ਇਹੀ ਕੰਮ ਕਰਾਂਗੇ। ਅਸੀਂ ਤਾਂ ਹੁਣੇ ਤੋਂ ਤਿਆਰੀ ਸ਼ੁਰੂ ਕਰ ਲਈ ਵੀ ਯੂਪੀ ਚ ਪਲੈਨ ਦੇ ਢੰਗ ਨਾਲ ਪਿੰਡ ਪਿੰਡ ਗੱਲ ਪਹੁੰਚਾਈਏ, ਬੀਜੇਪੀ ਦਾ ਵਿਰੋਧ ਕਰੋ, ਹੋਰ ਕਿਸੇ ਪਾਰਟੀ ਨੂੰ ਦੇ ਦਿਓ, ਵੋਟ ਜਿਹਨੂੰ ਮਰਜ਼ੀ ਦਿਓ, ਇਹੀ ਜੋ ਅਸੀਂ ਬੰਗਾਲ ਚ ਕੀਤਾ ਅਸੀਂ ਇੱਥੇ ਕਰਾਂਗੇ ਫਿਰ ਜੀ। ਰਾਜੇਵਾਲ ਸਾਹਿਬ, ਆਖਰੀ ਕੁਐਸਚਨ ਹੈ, ਸਾਡੀ ਹਰਜੀਤ ਗਰੇਵਾਲ ਸਾਹਿਬ ਨਾਲ ਜਿਹੜੀ ਐਕਸਕਲੂਸਿਵ ਇੰਟਰਵਿਊ ਸਕਾਈ ਨਿਊਜ਼ ਪੰਜਾਬ ਨੇ ਕੀਤੀ, ਜਿਸ ਦੇ ਵਿੱਚ ਗਰੇਵਾਲ ਸਾਹਿਬ ਦਾ ਕਹਿਣਾ ਕਿ ਕਿਸਾਨਾਂ ਨਾਲ ਜਿਹੜਾ ਕੇਂਦਰ ਦਾ ਉਹ ਸਮਝੌਤਾ ਹੋਇਆ ਹੋਇਆ, ਸਿਰਫ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਅੜੀ ਕਰਕੇ ਜਿਹੜਾ ਹੈਗਾ ਸਮਝੌਤਾ ਵਿਚਾਲੇ ਪਏ। ਮੈਂ ਇਹੋ ਜਿਹਾ ਬੰਦਾ ਜਿਹੜਾ ਜਿਹਦੀ ਕੋਈ ਕ੍ਰੈਡੀਬਿਲਟੀ ਨਹੀਂ, ਉਹਦੇ ਬਾਰੇ ਮੇਰੇ ਕੋਲ ਸਵਾਲ ਕਿਉਂ ਪੁੱਛਦੇ ਹੋ? ਉਹਦੀ ਕੋਈ ਕ੍ਰੈਡੀਬਿਲਟੀ ਹੈ? ਰੋਜ਼ ਗੱਲ ਬਦਲਦਾ ਹੈ, ਕਦੇ ਕੁਛ ਕਦੇ ਕੁਛ, ਇਹੋ ਜਿਹੇ ਬੰਦੇ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀ ਤੌਹੀਨ ਸਮਝਦਾ ਜੋ ਤੁਸੀਂ ਮੈਨੂੰ ਇਹੋ ਜਿਹੇ ਬੰਦੇ ਬਾਰੇ ਕੋਈ ਸਵਾਲ ਕਰਦੇ ਹੋ ਜੀ। ਧੰਨਵਾਦ ਰਾਜੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਸੁਣਿਆ, ਇਹ ਸੀਗੇ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਬਲਬੀਰ ਸਿੰਘ ਰਾਜੇਵਾਲ, ਜਿਨ੍ਹਾਂ ਦਾ ਕਹਿਣਾ ਹਰਿਆਣਾ ਸਰਕਾਰ ਵੱਲੋਂ, ਬੀਜੇਪੀ ਸਰਕਾਰ ਵੱਲੋਂ, ਚਾਹੇ ਹਰਿਆਣਾ ਦੇ ਵਿੱਚ ਇੱਕ ਹਫ਼ਤੇ ਦਾ ਲੋਕਡਾਊਨ ਲਾ ਦਿੱਤਾ ਗਿਆ ਹੋਵੇ ਮੁਕੰਮਲ, ਪਰ ਫਿਰ ਵੀ ਜਿਹੜਾ ਹੈਗਾ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਅਤੇ ਕਿਸੇ 'ਚ ਤਾਕਤ ਨਹੀਂ ਹੈਗੀ ਜਿਹੜੀ ਇਸ ਦਿੱਲੀ ਬਾਰਡਰ 'ਤੇ ਬੈਠੇ ਕਿਸਾਨਾਂ ਨੂੰ ਆ ਕੇ ਜਾਨ ਲਈ ਜਾਂ ਖਦੇੜਨ ਲਈ ਕੋਸ਼ਿਸ਼ਾਂ ਕਰ ਸਕੇ।